ਭਾਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਚੋਣਾਂ ਤੋਂ ਪਹਿਲਾਂ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਕਾਂਗਰਸ ਦੀ ਸਰਕਾਰ ਬਣਨ ਤੇ 4 ਹਫ਼ਤਿਆਂ ਵਿੱਚ ਸੂਬੇ ਵਿੱਚੋਂ ਨਸ਼ੇ ਨੂੰ ਖਤਮ ਕਰ ਦੇਣਗੇ, ਪਰੰਤੂ ਕਾਂਗਰਸ ਦੀ ਸਰਕਾਰ ਬਣੇ 1.5 ਸਾਲ ਹੋ ਚੁੱਕਾ ਹੈ, ਪਰੰਤੂ ਅੱਜ ਵੀ ਸੂਬੇ ਵਿੱਚ ਨਸ਼ੇ ਦੀ ਤਸਕਰੀ ਧੜੱਲੇ ਨਾਲ ਜਾਰੀ ਹੈ। ਅਜਿਹੇ ਨਸ਼ਾ ਤਸਕਰਾਂ ਨੂੰ ਫੜਨ ਲਈ ਰੂਪਨਗਰ ਪੁਲਿਸ ਵੱਲੋਂ ਚਲਾਈ ਮੁਹਿੰਮ ਤਹਿਤ CA ਸਟਾਫ ਪੁਲਿਸ ਵੱਲੋਂ 2 ਨਸ਼ਾ ਤਸਕਰਾਂ ਨੂੰ ਨਸ਼ੇ ਦੀ ਵੱਡੀ ਖੇਪ ਸਮੇਤ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਫੜੇ ਗਏ ਨਸ਼ਾ ਤਸਕਰਾਂ ਕੋਲੋਂ 620 ਗ੍ਰਾਮ ਨਸ਼ੀਲਾ ਪਾਊਡਰ ਅਤੇ 110 ਨਸ਼ੇ ਦੀਆਂ ਗੋਲੀਆਂ ਬਰਾਮਦ ਹੋਈਆਂ ਹਨ, ਜੋ ਇਨ੍ਹਾਂ ਵੱਲੋਂ ਅੱਗੇ ਸਪਲਾਈ ਕਰਨੀਆਂ ਸੀ। ਮਾਮਲੇ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਬਲਵਿੰਦਰ ਸਿੰਘ ਰੰਧਾਵਾ SP ਨੇ ਦੱਸਿਆ ਕਿ ਦੋਵੇਂ ਦੋਸ਼ੀਆਂ ਨੂੰ CA ਸਟਾਫ ਰੂਪਨਗਰ ਦੀ ਟੀਮ ਵੱਲੋਂ ਚੈਕਿੰਗ ਦੌਰਾਨ ਕਾਬੂ ਕੀਤਾ ਹੈ। ਉਨ੍ਹਾਂ ਦੱਸਿਆ ਕਿ ਦੋਵਾਂ ਖਿਲਾਫ਼ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਦੋਵਾਂ ਦਾ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ। ਦੋ ਲੜਕੇ ਕੱਲ੍ਹ ਸ਼ਾਮ ਨੂੰ ਸਾਡੇ ਅਮਰਵੀਰ ਸਿੰਘ ਚਾਰ CA2 ਅਤੇ ESC ਇੰਦਰਜੀਤ ਸਿੰਘ ਨੇ ਨਾਕਾ ਲਾਇਆ ਸੀ ਅਤੇ ਬੱਚਤ ਭਵਨ ਪਟਵਾਰਖਾਨਾ ਚੌਂਕ ਤੋਂ ਹੀ ਜਾ ਰਹੇ ਸੀ, ਇੱਧਰ ਨੂੰ DF4 ਰੈਜੀਡੈਂਸ ਵਾਲਾ ਪਾਸੇ ਜਾ ਰਹੇ ਸੀ। ਡਿਊਰਿੰਗ ਨਾਕਾਬੰਦੀ ਇਹਨਾਂ ਨੇ ਸ਼ੱਕ ਦੀ ਬਿਨਾਹ 'ਤੇ 2 ਸ਼ਖਸ ਜਿਹੜੇ ਹੈਗੇ ਨੇ ਅਤੇ ਦੋ ਲੜਕੇ ਇਹਨਾਂ ਨੂੰ ਕਾਬੂ ਕੀਤਾ, ਜਿਹਨਾਂ ਪੁੱਛਣ ਦੇ ਨਾਲ ਆਪਣਾ ਅਜੇ ਕੁਮਾਰ ਅਤੇ ਪਾਰਸ ਕੁਮਾਰ ਜਿਹੜਾ ਗੋਲੀ ਮਿਲੀ ਇਹਨਾਂ ਦੀ ਹੋਈ ਹੈ। ਤਲਾਸ਼ੀ ਕਰਨ 'ਤੇ ਇਹਨਾਂ ਨੂੰ ਕਾਬੂ ਕਰਨ 'ਤੇ ਇਹਨਾਂ ਨੂੰ ਸ਼ੱਕ ਦੀ ਬਿਨਾਹ 'ਤੇ ਚੈੱਕ ਕੀਤਾ ਗਿਆ, ਇਹਨਾਂ ਕੋਲੋਂ ਕੋਈ ਨਸ਼ੀਲੀਆਂ ਗੋਲੀਆਂ ਨਸ਼ੀਲੇ ਪਾਊਡਰ ਉਹਨਾਂ ਕੋਲ ਬਰਾਮਦ। ਫਸਟ ਹੁੰਦਾ ਇਹਨਾਂ ਨੇ ਜਿਹੜਾ ਵਿਅਕਤੀ ਨੇ ਚੋਰੀ ਕੀਤੀ ਹੈਗੀ ਗੁਰਮੰਤਾ ਦੇ ਵਿਹੜੇ 'ਚ ਚੋਰੀ ਚੋਰੀ ਹੋਈ ਹੈ, ਉਹ ਛੁਪਜਾ ਰਾਜਾ ਉੱਤੇ ਛੁਪੜੇ ਇਹਨਾਂ ਦਾ ਕ੍ਰਿਮੀਨਲ ਤਾਂ ਹੈਗਾ ਇਹਨਾਂ ਦਾ। ਸਰ ਕਿੰਨਾ ਕੁ ਸਮਾਨ ਬਰਾਮਦ ਹੋਇਆ, ਕੀ ਸਮਾਨ ਬਰਾਮਦ ਹੋਇਆ? ਹਾਂ ਦੇਖੋ, ਨਸ਼ੀਲੀਆਂ ਗੋਲੀਆਂ ਨੇ ਪਲੱਸ ਨਸ਼ੀਲਾ ਕੋਈ ਜਿਹੜੀਆਂ ਟ੍ਰੈਮਾਡੋਲ ਗੋਲੀਆਂ ਨੇ ਕੁਛ ਪੱਤੇ ਦੋਨਾਂ ਕੋਲ, ਅਤੇ ਨਸ਼ੀਲਾ ਪਾਊਡਰ ਹੈ 530 ਗ੍ਰਾਮ ਇੱਕ ਕਿਲੋ ਹੋਇਆ ਅਤੇ 530 ਗ੍ਰਾਮ ਅਤੇ 100 ਗ੍ਰਾਮ ਇੱਕ ਕਿਲੋ। ਅਗਲੀ ਕੀ ਕਾਰਵਾਈ ਕੀਤੀ ਜਾਂਦੀ, ਜਿਸ ਨੂੰ ਕੀ ਕਾਰਵਾਈ ਕੀਤੀ ਜਾਂਦੀ? ਫਰਦਰ ਇਹਨਾਂ ਨੂੰ ਅਸੀਂ ਜਿਹੜੀ ਹੈਗੀ ਸਾਡੇ ਸ਼੍ਰੀਮਾਨ ਸ੍ਰੀ ਸਵਪਨ ਸ਼ਰਮਾ ਜੀ SSH ਸਾਹਿਬ ਦੇ ਅੰਦਰ ਦਿਸ਼ਾ ਨਿਰਦੇਸ਼ਾਂ ਤਹਿਤ ਵੀ ਹੈਗੀ ਆ। ਇਹ ਇਲੈਕਸ਼ਨਾਂ ਦੇ ਰਿਗਾਰਡਿੰਗ ਜਿਹੜੀ ਪਲੈਨ ਸਾਰਾ ਚੈੱਕ ਕੀਤਾ ਗਿਆ ਸੀਗਾ, ਸਫਾਈ ਕੀਤੀ ਗਈ ਸੀ, ਜਿਹੜੀ ਪੰਜਾਬ ਸੱਤੀ ਚੋਣਾਂ ਨੇ ਇਹਦੇ ਰਿਗਾਰਡਿੰਗ ਪਲੈਨ ਆਊਟ ਕਰਕੇ ਸਾਰਾ ਇਹ ਜਿਹੜੀ ਹੈਗੀ ਆ ਆਪਣੀ ਫੋਰਸ ਨੂੰ ਨੋਲੇਜ ਕੀਤਾ ਗਿਆ ਅਤੇ ਇਹ ਜਿਹੜੀ ਕਾਰਵਾਈ ਵੀ ਹੈਗੀ ਹੋਈ ਹੈ। ਸਰ ਫਰਦਰ ਜਿਹੜੀ ਹੈਗੀ ਹੈ ਇਹਦੇ 'ਚ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜੀ ਫਰਦਰ ਅੱਗੇ ਜਿਹੜੇ ਬੰਦੇ ਨੂੰ ਇਨਵੋਲਵ ਹੋਣਗੇ ਜਾਂ ਕੋਈ ਜਿਹੜੇ ਵੀ ਜਹਾਂ ਚੋਰੀਆਂ 'ਚ ਹੋਣਗੇ ਜਾਂ ਕਿਸੇ ਹੋਰ ਨਸ਼ੀਲੀ ਚੀਜ਼ਾਂ ਨੂੰ ਆਉਣਗੇ ਅਤੇ ਉਹ ਫਰਦਰ ਵੀ ਹੈਗੀ ਹੈ ਨਸੀਬ ਕੀਤੀ ਜਾਏਗੀ। ਰੂਪਨਗਰ ਤੋਂ ਸੱਜਣ ਸੈਣੀ ਦੀ ਰਿਪੋਰਟ।